सानू जिंदगी दे गीत सदा प्यारे रहेंगे, सानू जिंदगी दे गीत सदा प्यारे रहेंगे, साडे वेड़े हाथ हसते फुंगारे रहेंगे, साडे वेड़े हाथ हसते फुंगारे रहेंगे, सानू जिंदगी दे गीत सदा प्यारे रहेंगे, सानू जिंदगी दे गीत। हुण अगे आ जांदा है कि बच्चा जन्म लै लैंदा है, तो साडे धार्मिक बंदे नूं किसे नाल गल करांगे वो ये कहते हैं भी असल दे विच जूना की होंगे ना, भी ये जिहड़ी रूह है ये जिहड़ी जीव है ये परमात्मा नालों विछड़ के इत्थे नूं आया है, इन्हें मुड़ के उहदे कोल जाना है, तो जदों तक नहीं पहुँचता इहनूं उहदा नाम सिमरन करते रहना चाहिए। हुण बड़े तरह के नाल इहनूं डिफाइन किया गया है, फिल्मां वाले कहिंदे आ कि हंसते गाते यहाँ से गुजर दुनिया की तू परवाह ना कर जिंदगी एक सफ़र है सुहाना, पुराने आनंद फिल्म के गीत नूं तुसी सारे ने सुने। बाबा बलवंत ने बहुत प्यारे तरीके ने इहनूं डिफाइन किया, कहिंदा उह दुनिया की कुछ असलीयत ही ना समझे जो कहिंदे रहे पानी ते खाकी है दुनिया। जदों उहनां नूं देखदे आ उह कहिंदे भी इह पानी का बुलब लै भाई, इहदा कोई नहीं पता घड़ा कित्थे फुट जे, इन्नी छेती नहीं फुटदा वैसे बड़ा भी डरोना, पता नहीं कित्थे फुट जे, ये तो मिट्टी की ढेरी है, ये तो अपने तो मतलब ना तेरी ना मेरी है, पता नहीं कदों इन्हें बेचारी ने खाक की ढेरी हो जाना, मिट्टी चो आए हैं मिट्टी चो जमे हैं मिट्टी च ने मिल जाना। अच्छा देखण नूं कई बार लगता कि वेयर क्या पता ही हो, असल च जिंदगी इवें नहीं है। एक संत होंदे सीगे मैं उहनां दे न्याणे होंदे ने सुने भी जदों पुट्ठा लटकदा सी तूं वो दिन भुल गया वो दिन भुल गया, है ना, मतलब यार तूं भी तां पुट्ठा लटकदा सी, सारे ही पुट्ठे लटकदे आ, जदों थोड़ा सीधा हो जांदा समता ते इह बिपता खड़ी हो जांदी है। फिर वो कहिंदे ने कि तूं उस दा नाम सिमरन करदा रहि, तैं मरना है मर के जाना है। सारी जिंदगी धर्म ते धार्मिक जिहड़े प्रीचर ने प्रचारक ने वह सानू डराउंदे ने, वो डराउंदे ने भी तैं मर जाना है, मर के तैं उत्थे जाना है, उत्थे कड़ाहे तले जो भी उन्होंने कॉन्सैप्ट हैगा तले हुए ने, एक नदी पार करनी पैनी है, बंदे नूं लगता यार बहुता खतरनाक जिहा काम है, चल आपां नाम जप लैंदे हैं। फिर ये भी आ गया भी दे संतां ने तोता गनका तार दिती है, मेरे नाटक के आता सीगा वो सीगा जी, एक बार उन्हें राम राम कहता वो रस्सी कट्टी गई, अगला कहता चल मरन वेले तू वैसे देखिया होना ब माइंड ना करो मरन वेले बंदे बड़े तार मकनी हो जाते उस डरते होंगे। हूँ मैं इस गल दे विच समझण दा यतन कीता सीगा कि फिर जिंदगी बंदा करे की, मैं कई बार ऐ भी सोचता कि कुदरत है जिहड़ी बहुत बड़ा सिस्टम है, तुसी मतलब ऐ नहीं कर सकते कि इत्थे तक सीमित हो, कुदरत दे विच रहिंदिआं इहदे च बिगाड़ ना पैदा करो। जिवें असीं गल करदे सीगे कि कनेडा दे विच इन्ना पोल्यूशन नहीं है, बंदे नूं जे साह दी बीमारी भी आ उह भी हट जांदी है, इनू भाई ना तंग करो। अच्छा फिर कुदरत दा साडे ते करजा सी, तीन चार चीज़ां फ्री लैंदी है, आपां हवा दी कोई पेमेंट करते हैं नहीं करते, पानी दी कोई पेमेंट हुण तां चल बोतलां वाला आउण भी लग गया, पानी सानू बहुत फ्री मिलिया पीण वाला, ये बहुत सारी जगह ते तां पानी भी नहीं मिलता, असीं इत्थों दा अन्न छकदे हैं, ये सारा कुछ खाण पीण तों बाद असीं कही जाइए कि इहदा कोई इवज दे विच इहदा कोई मोड़िए ना, इहदा कोई करजा ना चुकाइए, मैं इहनूं करजा ही गिणदा कि बई मैं तां बहुत कोई कीमत नहीं है। कई बार वेंटीलेटर ते पए बंदे नूं पुछो साह किन्ने औखे ने, असीं की करदे हैं, असीं कहिंदे चल कोई गल नहीं हुण तां आपां ठीक है, आपां कोई
ਆਪਾਂ ਨੇ ਕੀ ਲੈਣਾ ਕਿਸੇ ਤੋਂ, ਆਪਾਂ ਆਪਣੇ ਤਰੀਕੇ ਨਾਲ ਜਿਉਂਦੇ ਹਾਂ, ਆਪਣੇ ਤਰੀਕੇ ਨਾਲ ਜਿਉਣਾ ਕੀ ਹੁੰਦਾ। ਅਗਲਾ ਕਹਿੰਦਾ ਯਾਰ ਵੀ ਆਪਾਂ ਨਿਆਣਿਆਂ ਖਾਤਰ ਪੈਸੇ ਕਮਾ ਲਈਏ। ਬੜੇ ਲੋਕਾਂ ਨੂੰ ਐਂ ਹੁੰਦਾ, ਉਹਦੇ ਦੋ ਤਿੰਨ ਚਾਰ ਪੀੜ੍ਹੀਆਂ ਦੇ ਪੈਸੇ ਇਕੱਠੇ ਕਰ ਲਏ। ਅਸਲ 'ਚ ਬੰਦੇ ਨੂੰ ਕੁਛ ਉਹੋ ਜਿਹਾ ਕਰਦੇ ਜਾਓ ਜਿਹਦੇ ਨਾਲ ਸਾਡਾ ਜਨਮ ਵੀ ਸੌਖਾ ਹੋਵੇ, ਦੂਜੇ ਦਾ ਵੀ ਸੌਖਾ ਹੋਵੇ। ਉਹਦੇ 'ਚੋਂ ਸਾਡੇ ਸਾਹਮਣੇ ਇੱਕ ਸਵਾਲ ਹੋਰ ਵੀ ਆਉਂਦਾ ਕਿ ਕੀ ਮਨੁੱਖ ਬੰਦਾ ਸਿਰਫ ਢਿੱਡ ਭਰਨ ਖਤਰੇ ਜਿਉਂਦਾ? ਸਵੇਰਿਓ ਚਾਰ ਪੰਜ ਮੱਕੀ ਦੀਆਂ ਮੈੜਤੀਆਂ, ਦੁਪਹਿਰ ਨੂੰ ਫਿਰ ਵਿੱਚ ਨੂੰ ਦੁੱਧ ਲੱਸੀ, ਹੈਂ ਵਿੱਚ ਨੂੰ ਫਿਰ ਆਥਣੇ, ਫਿਰ ਜਿਹੜੇ ਕੋਈ ਪੈਗ ਸ਼ੈਗ ਲਾਉਣ ਵਾਲੇ ਨੇ ਉਹਨਾਂ ਨੇ ਵੀ ਉਹ ਆਪਣਾ ਕਰ ਲਿਆ ਸ਼ੁਗਲ ਮੇਲਾ। ਵੀ ਬੰਦੇ ਨੇ ਇਸੇ ਖਾਤਰ ਜਿਉਣਾ, ਕਾਹਦੇ ਲਈ ਜਿਉਣਾ? ਫਿਰ ਹੁੰਦਾ ਅਗਲਾ ਕਹਿੰਦਾ ਯਾਰ ਪੈਸੇ ਤਾਂ ਹੋਣ, ਪੈਸੇ ਚਲੋ ਹੋਣ, ਮੈਂ ਵੀ ਕਹਿੰਦਾ ਹੋਣ, ਕਿੰਨੇ ਹੋਣ? ਸਾਡੇ ਰਾਜਨੀਤਿਕ ਲੋਕਾਂ ਕੋਲ ਅਤੇ ਹੋਰਨਾਂ ਕੋਲ ਇੰਨਾ ਪੈਸਾ ਹੈ ਕਿ ਜਿੱਦਣ ਉਹਨਾਂ ਨੂੰ ਫੂਕਿਆ ਨਾ, ਜੇ ਸਾਰੇ ਰੁਪਈਏ ਉਹਨਾਂ ਦੇ ਕੱਢ ਕੇ ਆਪਾਂ ਟੈਚੀ ਢੇਰੀ ਕਰ ਦਈਏ ਵੀ ਇਹ ਰੁਪਈਆ ਨਾ ਫੂਕਣਾ, ਫਿਰ ਵੀ ਮੇਰੇ ਖਿਆਲ ਆ ਦੋ ਚਾਰ ਟਰੱਕ ਵੱਜ ਜਾਣਗੇ। ਕਿੰਨਾ ਕੁ ਰੁਪਈਆ ਚਾਹੀਦਾ? ਫਿਰ ਰੁਪਈਏ ਖਾਤਰ ਅਸੀਂ ਕੀ ਕਰਦੇ ਹਾਂ? ਬਹੁਤ ਸਾਰੀਆਂ ਇਹੋ ਜਿਹੇ ਕੰਮ ਕਰਦੇ ਹਾਂ ਜਿਹੜੇ ਮਨੁੱਖ ਹੋਣ ਦੇ ਨਾਤੇ ਸਾਨੂੰ ਨਹੀਂ, ਸਾਡੇ ਕੁਦਰਤ ਦੇ ਨਾਲ ਸਾਡਾ ਇੱਕ ਟਕਰਾਅ ਬਣਦਾ ਹੈ। ਫਿਰ ਕਈ ਬੰਦੇ ਕਹਿੰਦੇ ਯਾਰ ਪੈਸੇ ਹੋਣਗੇ ਥੋੜ੍ਹੀ ਸ਼ਾਂਤੀ ਹੋਊਗੀ, ਥੋੜ੍ਹੀ ਬੰਦਾ ਸ਼ਾਂਤੀ ਸ਼ਾਂਤੀ ਦਾ ਪੈਸਿਆਂ ਨੇ ਕੀ ਤਲਕ ਹੈ? ਮੈਂ ਬਹੁਤ ਸਾਰੇ ਇਹੋ ਜਿਹੇ ਲੋਕਾਂ ਨੂੰ ਜਾਣਦਾ ਹੈ ਸਾਡੇ ਨੇੜੇ ਹੀ ਨੇ, ਜਿਹਨਾਂ ਕੋਲ ਪੈਸਾ ਬਹੁਤ ਸੀਗਾ, ਕੋਈ ਨਹਿਰ 'ਚ ਛਾਲ ਮਾਰਦਾ, ਕੋਈ ਗੋਲੀ ਮਾਰ ਕੇ ਮਰ ਜਾਂਦਾ। ਇਹਦਾ ਮਤਲਬ ਹੈਗਾ ਕਿ ਇਹ ਵੀ ਕੰਮ ਕੋਈ ਸਾਡੇ ਬਹੁਤਾ ਕਰਨ ਦਾ ਨਹੀਂ ਹੈ, ਅਸੀਂ ਇਸੇ ਦੇ ਮਗਰ ਪੈ ਜਾਈਏ। ਹੁਣ ਮੰਨ ਲਓ ਇਹ ਵੀ ਕੰਮ ਕਰ ਰਿਹਾ, ਸੁਸਾਇਟੀ ਕੰਮ ਕਰ ਰਹੀ ਹੈ ਕਿ ਯਾਰ ਅੰਧ ਵਿਸ਼ਵਾਸ ਨਹੀਂ ਹੋਣਾ ਚਾਹੀਦਾ। ਅਸੀਂ ਇਹ ਥੋੜ੍ਹਾ ਕਹਿੰਦੇ ਹਾਂ ਕਿ ਵਿਸ਼ਵਾਸ ਹੀ ਨਹੀਂ ਹੋਣਾ ਚਾਹੀਦਾ, ਅੰਧ ਵਿਸ਼ਵਾਸ ਹੈ, ਅੰਨਾ ਵਿਸ਼ਵਾਸ। ਤੁਸੀਂ ਵਿਗਿਆਨ ਨੂੰ, ਸਾਇੰਸ ਨੂੰ, ਗਿਆਨ ਨੂੰ ਜਿੰਨੀਆਂ ਕਿਤਾਬਾਂ ਪੜ੍ਹ ਸਕਦੇ ਹੋ ਪੜ੍ਹੋ, ਤੁਸੀਂ ਚਾਰ ਬੰਦਿਆਂ ਨੂੰ ਇਹਦੇ ਵਿੱਚੋਂ ਹੀ ਮੁਕਤ ਕਰਾ ਦਿੰਦੇ ਹੋ, ਤੁਹਾਡੀ ਜੀਵਨ ਦਾ ਇਹ ਵੀ ਕੋਈ ਮਕਸਦ ਬਣ ਸਕਦਾ? ਜਿਹੜੀ ਲੰਬੀ ਉਮਰ ਹੈਗੀ ਹੈ, ਅਸੀਂ ਕਹਿੰਦੇ ਹਾਂ ਬੰਦਾ ਲੰਬੀ ਉਮਰ ਜਿਉਵੇਂ, ਬਹੁਤੀ ਵਾਰ ਤਾਂ ਅਸੀਂ ਸੈਰ ਕਰਨ ਉਦੋਂ ਤੁਰਦੇ ਹਾਂ ਜਦੋਂ ਡਾਕਟਰ ਕਹਿੰਦਾ ਵੀ ਭਾਈ ਸੈਰ ਕਰਿਆ ਕਰ, ਨਹੀਂ ਕਿਸੇ ਦਿਨ ਤੇਰਾ ਕੰਮ ਖਰਾਬ ਹੈ। ਸੈਰ ਕਰੋ, ਲੰਬੀ ਉਮਰ ਜਿਉਵੋ, ਬਹੁਤ ਸਾਰੇ ਲੋਕ ਜਿਉਂਦੇ ਨੇ। ਪਰ ਮੈਨੂੰ ਲੱਗਦਾ ਕਿ ਲੰਬੀ ਨਾਲੋਂ ਚੰਗੀ ਉਮਰ ਜਿਉਣੀ ਵੱਧ ਵਧੀਆ ਹੈ। ਸ਼ਹੀਦ ਭਗਤ ਸਿੰਘ ਦੀ ਭਲਾ ਕਿੰਨੀ ਕੁ ਉਮਰ ਸੀਗੀ? 23 ਸਾਲ ਸੀਗੀ। ਉਹਦੇ ਨਾਲ ਦੇ ਬੁੜੇ ਹੋਹੋ ਸਾਰੇ ਮਰ ਗਏ, ਉਦੋਂ ਬਾਅਦ ਵਾਲੇ ਵੀ ਬੁੜੇ ਹੋਹੋ ਮਰ ਗਏ। ਭਗਤ ਸਿੰਘ ਦਾ ਆ ਦੇਖੋ ਤਾਂ ਲੱਗਦਾ ਬੁੜਾ, ਕਦੇ ਆਪਣੇ ਦਿਮਾਗ 'ਚ ਹੀ ਨਹੀਂ ਆਉਂਦਾ। ਮੈਨੂੰ ਲੱਗਦਾ ਜਿੰਨਾ ਚਿਰ ਜਿਉਵੋ ਉਨਾ ਚਿਰ ਜ਼ਿੰਦਗੀ ਨੂੰ ਸੋਹਣੀ ਬਣਾਉਣ ਲਈ ਕੁਛ ਨਾ ਕੁਛ ਕਰਦੇ ਜਾਓ। ਹਾਂ, ਇੱਕ ਹੋਰ ਸੀ, ਆਪਣਾ ਕੋਈ ਮਨ 'ਚ ਵਿਚਾਰ ਆਉਂਦਾ ਜ਼ਿੰਦਗੀ ਨੂੰ ਸੋਹਣੀ ਬਣਾਉਣ ਦੇ ਲਈ, ਅੱਜ ਮੰਨ ਲਾ ਨਹੀਂ ਮੰਨਦਾ, ਕੋਈ ਐਡੀ ਲੰਬੀ ਚੌੜੀ ਗੱਲ ਨਹੀਂ ਹਨ। ਜਦੋਂ ਗਲੀਲੀਓ ਨੇ ਕਿਹਾ ਸੀਗਾ ਕਿ ਧਰਤੀ ਘੁੰਮਦੀ ਆ ਭਾਈ, ਇਹ ਦੇਖ ਲਓ, ਉਹਨੂੰ ਹਿਸਾਬ ਲੱਗ ਗਿਆ ਕਿ ਧਰਤੀ ਘੁੰਮਦੀ ਹੈ। ਉਹਨੇ ਕਿਹਾ ਹਰ ਇੱਕ ਚੀਜ਼ ਗਤੀ ਦੇ ਵਿੱਚ ਹੈ। ਉਦੋਂ ਕਿਸੇ ਨੇ ਨਾ ਮੰਨਿਆ, ਪਰ ਕਿਸੇ ਟਾਈਮ ਤੋਂ ਬਾਅਦ ਉਸੇ ਚਰਚ ਨੂੰ ਜਿਨ੍ਹਾਂ ਨੇ ਉਹਨਾਂ ਨੂੰ ਸਾੜਿਆ, ਜਿਨ੍ਹਾਂ ਨੇ ਉਹਨਾਂ ਨੂੰ ਸਜ਼ਾ ਦਿੱਤੀ, ਉਹਨੂੰ ਮੰਨਣਾ ਪਿਆ। ਮੁੜ ਕੇ ਮੁਆਫ਼ੀ ਮੰਗੀ ਉਹਨਾਂ ਸਾਰੇ ਲੋਕਾਂ ਤੋਂ ਕਿ ਹਾਂ ਅਸੀਂ ਗਲਤ ਸੀਗੇ, ਉਹ ਠੀਕ ਸੀ। ਉਮਰ ਮੈਨੂੰ ਨਹੀਂ ਪਤਾ ਕਿੰਨੀ ਜਿਉਈ ਹੈ, ਇਸ ਕਰਕੇ ਲੰਬੀ ਉਮਰ ਦੀ ਦਾਤ ਬਸ਼ੱਕ ਨਾ ਮੰਗਿਆ ਕਰੋ। ਇਹ ਮੰਗਿਆ ਕਰੋ ਕਿ ਜਿੰਨਾ ਚਿਰ ਮੈਂ ਜਿਉਣਾ ਹੈ, ਜਨਮ ਤੋਂ ਮੌਤ ਤੱਕ ਜਿਹੜਾ ਮੇਰਾ ਇੱਕ ਪਾਰਟ ਹੈ, ਮੇਰੀ ਜ਼ਿੰਦਗੀ ਦਾ ਪਾਰਟ ਹੈ, ਮੈਂ ਉਸ ਪਾਰਟ ਨੂੰ ਵਧੀਆ ਤਰੀਕੇ ਨਾਲ ਕਿਵੇਂ ਕਰ ਸਕਦਾ? ਕੋਈ ਖਿਡਾਰੀ ਹੈ, ਉਹ ਇਹ ਕਹੇ ਕਿ ਮੈਂ ਨਸ਼ੇ ਨਹੀਂ ਕਰਨੇ, ਮੈਂ ਨਸ਼ੇ ਕਿਸੇ ਨੂੰ ਕਰ ਨਹੀਂ ਦੇਣੇ, ਮੈਂ ਜ਼ਿੰਦਗੀ ਦੇ ਵਿੱਚ ਇਸ ਹੱਦ ਤੱਕ ਜਾ ਕੇ ਖੇਡਣਾ। ਕੋਈ ਜ਼ਿੰਦਗੀ ਦਾ ਮੋਟਿਵ ਤਾਂ ਹੋਵੇ। ਜਿਵੇਂ ਇੱਕ ਹੁੰਦਾ ਕਿ ਜੀ ਕਰਮ ਜਿਹੇ ਜੇ ਕਰਦੇ ਹੋ ਉਹ ਜਿਹਾ ਗਾਂਹ ਹੋ ਜਾਂਦਾ। ਅਸਲ 'ਚ ਕਰਮ ਦਾ ਸੰਬੰਧ ਕਿਸੇ ਢੰਗ ਨਾਲ ਹੈਗਾ, ਪਰ ਉਹ ਗਾਂਹ ਨਾਲ ਨਹੀਂ ਹੈ। ਹੁਣ ਜੇ ਬਾਪੂ ਇਹ ਆਥਣੇ ਦਾਰੂ ਦੀ ਬੋਤਲ ਖੋਲ੍ਹ ਕੇ ਬੈਠਾ,
न्याणे भी तो कित ना कि पौड़िया हेठा रख के लुको के पी लैन गए। फिर बंदा जिहड़ा जिउंदा है वह आम भला की करता है, आम करता है कि पंज क साल तक वो बच्चा बचपन जिहा हटाउंदा है, फिर छे क साल तो आपां स्कूल दाखिल करा दिंदे आ, वह मैट्रिक कर लैंदा है 15 साल की उम्र तक, फिर प्लस टू ग्रैजुएशन करदा करदा 21-22 साल की उम्र हो जाती है। पर एक गल भुल जाने कि सीखण की सब तो खूबसूरत उम्र, कुछ करन की सब तो खूबसूरत उम्र, सब तो एनर्जिक उम्र यही होंगी है 22-23 साल। असी की करते हैं कि बंदे अड़झाई रखते हैं कि बस फिर की होंगे, चलो नौकरी जी लभन लग जाता, बंदा धरने जी देन लग जाता है ना, फिर बंदा जिहड़ा हैगा ब्याह कर लैंदा, फिर न्याणिआं खातर। हूँ वैसे कदे ऐ देखिआ भी पंछी जिहड़े ने उह अपने बच्चिआं खातर पहलां चोगा पाउंदे ने, जदों माड़े जिहे खंभ खिलारन लग जांदे ने, भला उहनां दे मगर कोई रोटियां बन्न के तुरिआ फिरदा? पंछी अपनी जिंदगी नूं अपने तरीके दे नाल उड्डदे ने। साढ़े पंजाब च तां खास करके अपने ये है कि असी जिंदगी दे जिहड़े अर्थ ने उहनां च जिंदगी नूं जीउण दी कुछ अपने हिस्से दा कम करन दी। ए.के. हंगल एक फिल्म एक्टर होया, उन्हें 53-54 साल की उम्र के पहली बार एक्टिंग करनी शुरू की थी, तो दुनिया के नौ बना गया। ये कदे भी शुरू हो सकती है, कोई बंद ना हूँ तो भी अपना तो बहुत हो गया, न्याणे पढ़ा ले पालते नौकरी से लग गए, अपना तो काम खत्म है, हूँ पोते दोते कलाया करांगे। मैनू लगता जिंदगी कदे भी शुरू कर लो, वो थोड़ा मौके दिंदी है, तुसी अपने तरीके का काम कर सकते हो। बहुत सारे काम ने, बहुत सारे लोग ने जिन्होंने जिन्होंने जवाब दिता हुआ सीगा डॉक्टर ने कि तू नहीं हुण बचना, उन्होंने जिंदगी शुरू की, आप तो चल बचे, समाज में बड़ा कुछ दे गए। एक बंदा सी बुरस पोलोबई का नावल है पुराना पढ़िया सीगा, दो लत्तां उहदियां बर्फ दे विच गल गईआं, वो बंदा फिर भी सोचता कि मैं क्यों नहीं कर सकता यार, मैं कर सकता, मैं दोबारा जहाज अड़ाऊँगा। जहाज अड़ाऊँदा है, बहुत जरूरी होंगी लत्तां उहदे च, बहुत जरूरी होंदा है, पर जिंदगी दे विच जिंदगी नूं जीउणा असी कदे भी शुरू कर सकते हैं। कि अंग्रेज़ लोग ना साडे नालों थोड़ा जिहा अड्ड तरीके नाल जीउंदे आए, अपने पता नहीं की इनसिक्योरिटी है कि असी जवाकों जल्लियां का कोई बहुता करते हैं, वो जिंदगी नूं बहुता इवें नहीं सोचते जिवें आपां सोचते हैं, शायद वो साडे नालों एक हद तक चंगी जिंदगी जीउंदे ने, अपनी इंडिविजुअल जिंदगी जीउंदे ने। बहुतियां दी तां जिहड़ी होंद ही खत्म हो जाती है हिंदुस्तान दे विच थोड़ा उम्र वधण दे नाल। अच्छा एक गल करांगा कि समाज नूं जे बदलिया है तां ज्ञान दी प्राप्ति ने बदलिया, चाहे वह तुसीं किसी वड्डे विद्वान की गल कर लो, चाहे तुसीं विज्ञान की गल कर लो। जे आपां बल्ब जिहा लाया ये आ लाइट जगदी है मेरे ते आउंदी आ बोलदा है, ये कोई मतलब अचानक पैदा हो गया? इमेजिन करो कि अज किसी को लाइट ही ना हो, बिजली ही ना हो, एक दिन भज जाए ना नासी धुआं आ जाता है। किसी ने तो यह बिजली पैदा की है ना, किसी ने तो थॉमस अल्वा एडिसन का नाम बजता कि उन्हें यह बल्ब बनाए ने, उन्हें बल्ब बनाए ने, तो पैदा की रोशनी के नाल असीं सैल करते हैं कि वोल्टा सैल पढ़ते आए हैं। कि ये चीज़ा जिहड़ियां ने सानू जे किसी ने दित्तियां ने उहदे च उन्हां लोकां दा वड्डा योगदान है, कुछ करो ताकि अगलियां पीढ़ियां तुहानू याद रखण कि यार क्या बात सी वो बंदा, सानू ये मेरे किहड़ा मासी का मुंडा लगता थॉमस अल्वा एडिसन, वैसे बाई दा वी मैं जानदा भी नहीं, सुन मैनू लगता कि एक बंदे ने मैनू यार बल्ब देता, क्या बात है, क्यों जी आपां तो नहीं कर सकते? आपां कहिंदे ना ना भी अपना अगला जन्म समारोह आपां आ तां निबड़ गया, आपां ने कुछ नहीं होर करना। साडी पढ़ाई का भी सिस्टम की है, बच्चा 20-22 साल तक पढ़ता, जदों पढ़ता तो असीं कहिंदे कि नंबर किन्ने आए भी तेरे, 90+ होने चाहिए ने। अच्छा बहुत ही बड़ा 90+ अकल ना नहीं आते, रटे ना आते,
ਅਸੀਂ ਸਮਝਦੇ ਨਹੀਂ ਵੀ ਆਹ ਲਿਖਿਆ ਕੀ ਹੋਇਆ। ਮੈਂ ਇਹ ਕਹਿੰਦਾ ਕਿ ਬੱਚਾ 20-22 ਸਾਲ ਤੱਕ ਪੜ੍ਹੇ, ਜ਼ਰੂਰ ਪੜ੍ਹੇ, ਉਹ ਸਮਾਜ ਬਾਰੇ ਸਮਝੇ, ਜ਼ਿੰਦਗੀ ਬਾਰੇ ਸਮਝੇ, ਉਹ ਸਮਝਣ ਤੋਂ ਬਾਅਦ ਉਹ ਘਰਦਿਆਂ ਦੇ ਨਾਲ ਹੱਥ ਵਟਾਵੇ। ਜਵਾਨ ਹੈ ਬੱਚਾ, ਉਹ ਘਰਦਿਆਂ ਨਾਲ ਹੱਥ ਵਟਾਵੇ, ਪਰ ਉਹ ਸਮਝ ਕੇ ਪੜ੍ਹੇ ਕਿ ਇਹ ਕੀ ਹੈ। ਅੱਛਾ, ਬਾਹਰਲੇ ਦੇਸ਼ਾਂ ਦੇ ਵਿੱਚ ਨਿਆਣੇ ਛੋਟੇ ਛੋਟੇ ਜਿਹੜੇ ਨੇ ਉਹ ਮਾਪਿਆਂ ਦੇ ਨਾਲ ਕੰਮ ਕਰਾਉਣ ਲੱਗ ਜਾਂਦੇ ਨੇ। ਉਹ ਕਹਿੰਦਾ ਮੈਂ ਕੋਈ ਗੱਲ ਨਹੀਂ, ਮੈਂ ਜੇ ਪੜ੍ਹਦਾ ਤਾਂ ਮੈਂ ਸ਼ਾਮ ਨੂੰ ਅਖਬਾਰ ਵੰਡ ਦਿਆ ਕਰੂੰਗਾ। ਕਰਦੇ ਨੇ ਆਪਣੇ ਵਾਲੇ ਬਹੁਤ ਵਾਰਾ ਆਥਣੇ ਕਿਸੇ ਨਾ ਕਿਸੇ ਬੈਠੇ ਹੁੰਦੇ ਨੇ, ਉਹ ਕਹਿੰਦੇ ਵੀ ਯਾਰ ਮੁੰਡਾ ਤਾਂ ਪੱਟਿਆ ਗਿਆ, ਫਲਾਣੇ ਨੇ ਨਸ਼ੇ 'ਤੇ ਲਾ ਦਿੱਤਾ, ਹੁਣ ਬਈ ਕੀ ਕਰ ਸਕਦੇ ਹਾਂ, ਮੂਹਰੇ ਤੋਂ ਪੈਂਦਾ ਆਪਾਂ ਤਾਂ ਚਲੋ। ਮੈਂ ਇਹ ਕਹਿੰਦਾ ਕਿ ਜੇ ਬੰਦੇ ਨੇ ਕੰਮ ਕਰਨਾ ਹੈ, ਜਿਹੜਾ ਤੁਹਾਡੀ ਡਿਊਟੀ ਲੱਗਿਆ, ਇਮਾਨਦਾਰੀ ਨਾਲ ਕਿਰਤ ਕਰੋ, ਲੋਕਾਂ ਨੂੰ ਸੁਚੇਤ ਕਰੋ, ਆਲੇ ਦੁਆਲੇ ਪ੍ਰਤੀ ਜਿੱਥੇ ਤੁਹਾਨੂੰ ਕਿਤੇ ਕੁਛ ਗਲਤ ਲੱਗਦਾ ਉਹ ਦੱਸੋ, ਡਰੋ ਨਾ। ਕੋਈ ਰੱਬ ਨੇ ਤੁਹਾਤੋਂ ਜ਼ਿੰਦਗੀ ਨਹੀਂ ਖੋਣੀ। ਜ਼ਿੰਦਗੀ ਨੂੰ ਅਸੀਂ ਬਹੁਤੀ ਵਾਰ ਆਪ ਬਰਬਾਦ ਕਰਦੇ ਹਾਂ। ਅਸੀਂ ਇਹ ਕੋਸ਼ਿਸ਼ ਕਰੀਏ ਕਿ ਜ਼ਿੰਦਗੀ ਨੂੰ ਸੋਹਣੀ ਬਣਾਉਣ ਦੇ ਲਈ ਅਸੀਂ ਕੀ ਕਰ ਸਕਦੇ ਹਾਂ। ਕੋਈ ਬੰਦਾ ਘਰ 'ਚ ਫੁੱਲ ਵੀ ਨਹੀਂ ਲਾਉਂਦਾ, ਯਾਰ ਮੈਨੂੰ ਨਹੀਂ ਸਮਝ ਲੱਗਦੀ ਕਿ ਉਹਨੂੰ ਕੀ ਕਰੀਏ। ਉਹ ਬੰਦਾ ਜਿੱਥੇ ਸਕੂਲ 'ਚ ਪੜ੍ਹਾਉਂਦਾ ਉੱਥੇ ਕੋਈ ਕਿਆਰੀ ਉਹ ਨਹੀਂ ਬਣਾਉਂਦਾ। ਉਹ ਬੰਦਾ ਪੱਗ ਹੀ ਨਹੀਂ ਠੀਕ ਬੰਨਦਾ। ਉਹ ਬੰਦਾ ਕੁਛ ਪੜ੍ਹਦਾ ਹੀ ਨਹੀਂ, ਮਹੀਨਾ ਮਹੀਨਾ ਦੋ ਦੋ ਮਹੀਨੇ ਕੋਈ ਕਿਤਾਬ ਹੀ ਨਹੀਂ ਪੜ੍ਹਦਾ, ਨਾ ਕੁਛ ਸੁਣਦਾ। ਇਹ ਤਾਂ ਅਸਲ ਦੇ ਵਿੱਚ ਤੁਸੀਂ ਉਹਨਾਂ ਦਾ ਹੀ ਕੰਮ ਕਰ ਰਹੇ ਹੋ ਜਿਹੜੇ ਕਹਿੰਦੇ ਨੇ ਕਿ ਤੂੰ ਕੁਛ ਨਾ ਕਰ, ਬਹਿ ਜਾ ਆਰਾਮ ਨਾਲ, ਰੱਬ ਦਾ ਨਾਂ ਜਪ, ਕੋਈ ਪਤਾ ਨਹੀਂ ਕਿਹੜੇ ਮੌਕੇ ਉਹ ਆ ਜਾਣਾ ਜਿਹੜਾ ਜਮਦੂਤ ਹੈ। ਹੁਣ ਆਪਾਂ ਉੱਥੇ ਆਉਂਦੇ ਹਾਂ ਕਿ ਬੰਦਾ ਲੰਬਾ ਜਿਉਂਦਾ ਚਲੇ ਜਾਂਦਾ ਹੈ, ਕੋਈ 40 ਸਾਲ ਹੈ, ਕਿਸੇ ਦੀ 50 ਸਾਲ ਹੈ, ਕੋਈ 70 80 90 100 ਤੱਕ ਜਾ ਸਕ, ਪੰਜਾਬ ਵਾਲੇ 100 ਤੱਕ ਚਲੇ ਜਾਂਦੇ ਹੈ। ਜਸਵੰਤ ਕੰਵਲ ਨੇ ਕੋਈ ਨਾਵਲਿਸਟ ਹੈ, ਉਹਨੇ ਕੋਈ ਅਲੱਗ ਥੋੜ੍ਹਾ ਮਤਲਬ ਦਾਵੜੇ ਰਲਾ ਕੇ ਖਾਧੇ ਹੋਏ ਨੇ। ਜ਼ਿੰਦਗੀ ਜਿਉਣ ਦਾ ਤਰੀਕਾ ਹੀ ਆ, 100 ਪੂਰਾ ਕਰ ਗਿਆ, 101ਵੇਂ ਸ਼ਾਮਿਲ ਹੋ ਗਿਆ। ਅਸੀਂ ਮਤਲਬ ਮੇਰੇ ਖਿਆਲ ਬਾਈ ਤੁਸੀਂ ਵੀ ਬਹੁਤੇ ਨਿਆਣੇ ਹੋਵੋਗੇ ਜਦੋਂ ਉਹਦੇ ਨਾਵਲ ਪੜ੍ਹਦੇ ਹੋਵੋਗੇ ਜਸਵੰਤ ਕੰਵਲ ਦੇ। ਉਹ ਅਜੇ ਵੀ ਉਹਦੇ ਐਕ ਉੱਭ ਨਹੀਂ ਪਿਆ, ਉਹ ਅਜੇ ਵੀ ਆਏ ਹੈ। ਸੁਣ ਸਿੰਘ ਪਕਨਾ ਹੈ, ਉਹ ਕਾਲੇ ਪਾਣੀਆਂ ਦੇ ਵਿੱਚ ਗਦਰ ਪਾਰਟੀ ਦਾ ਪ੍ਰਧਾਨ ਸੀਗਾ, ਕਾਲੇ ਪਾਣੀਆਂ ਦੀ ਕੈਦ ਕੱਟੀ ਉਹਨੇ ਸਾਰੀ ਉਮਰ ਦੇ ਵਿੱਚੋਂ ਬਹੁਤਾ ਹਿੱਸਾ ਉਹ ਜਾਣੀ ਤਕਲੀਫਾਂ 'ਚ ਰਹੇ ਨੇ, ਜੇਲ੍ਹਾਂ 'ਚ ਜਾਂ ਹੋਰ। 35 ਸਾਲ ਜੇਲ੍ਹ ਕੱਟਣ ਤੋਂ ਬਾਅਦ ਵੀ ਉਹ ਬੰਦਾ ਕੋਈ ਮੇਰੇ ਖਿਆਲ 96 ਸਾਲ ਦੀ ਉਮਰ ਉਹਨੇ ਭੋਗੀ ਹੈ। ਪਰ ਉਹਨੇ ਇਹ ਕੀਤਾ ਵੀ ਜੇ ਮੰਨ ਲਾ ਸਕੂਲ ਨੂੰ ਲੱਗਿਆ ਕਿ ਯਾਰ ਇਹਦੀ ਮਤਲਬ ਮੈਂ ਐਸੀ ਦਾ ਝੋਟੀ ਵੇਚ ਕੇ ਸਕੂਲ ਦਾ ਕੋਈ ਕਮਰਾ ਪੈ ਸਕਦਾ, ਮੈਂ 'ਚ ਲੈ ਜਾਓ ਖੋਲ੍ਹ ਕੇ। ਜ਼ਿੰਦਗੀ ਦੇ ਵਿੱਚ ਉਹਨੇ ਸਭ ਕੁਛ ਸਮਰਪਣ ਕੀਤਾ ਆਪਣੇ ਖਾਤਰ। ਉਹ ਕਦੇ ਰੋਲ ਮਾਡਲ ਨਹੀਂ ਬਣਦੇ, ਉਹਨੇ ਕਦੇ ਰੱਬ ਨੂੰ ਜਾਂ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਿਆ। ਬਹੁਤ ਸਾਰੀਆਂ ਗੱਲਾਂ, ਕਿਉਂਕਿ ਜ਼ਿੰਦਗੀ ਅਤੇ ਮੌਤ ਐਡਾ ਬੜਾ ਵਿਸ਼ਾ ਨਾ, ਇਹ ਮੇਰੇ ਤਾਂ ਬਸ ਦੀ ਗੱਲ ਸ਼ਾਇਦ ਇਕੱਲੇ ਦੇ ਨਾਂ ਵੀ ਹੋਵੇ, ਅਸੀਂ ਸਾਰੇ ਰਲ ਕੇ ਵੀ ਲੱਗ ਜਾਈਏ ਕਰਨ, ਬਹੁਤ ਲੰਬਾ ਚੌੜਾ ਕੰਮ ਹੈ। ਮੈਂ ਇੱਕ ਕਿਸੇ ਨੇ ਗੀਤ ਲਿਖਿਆ ਸੀ, ਮੈਂ ਸੁਣਿਆ, ਉਹ ਕਹਿੰਦਾ ਸੁਰਗ ਵੀ ਇੱਥੇ ਨਰਕ ਵੀ ਇੱਥੇ, ਨਰਕ ਸੁਰਗ ਦਾ ਫਰਕ ਵੀ ਇੱਥੇ, ਇਸ ਫਰਕ ਦਾ ਤਰਕ ਵੀ ਇੱਥੇ। ਇਹ ਕੋਈ ਅਲੱਗ ਜਗ੍ਹਾ 'ਤੇ ਨਹੀਂ ਹੈ। ਦੂਜਾ ਸੀਗਾ ਇੱਕ ਬੰਦੇ ਨੇ ਲਿਖਿਆ, ਕਹਿੰਦਾ ਇਹ ਜੀਵਨ ਮੋਇਆ ਮੁੱਕਦਾ ਨਹੀਂ ਜੇ ਲੋਕਾਂ ਲੇਖੇ ਲੱਜ ਛੱਡੀਏ, ਬੰਦੇ ਮਰਨ ਤੋਂ ਬਾਅਦ ਵੀ ਜਿਉਂਦੇ ਰਹਿੰਦੇ ਨੇ। ਜੋ ਕੋਈ ਬੰਦਾ ਸਮਾਜ ਖਾਤਰ ਦੁਨੀਆ ਖਾਤਰ ਕੁਛ ਕਰ ਜਾਂਦਾ ਉਹਦਾ ਜੀਵਨ ਮੌਤ ਨਾਲ ਖਤਮ ਹੀ ਨਹੀਂ ਹੁੰਦਾ, ਉਹ ਕੰਟੀਨਿਊ ਰਹਿੰਦਾ, ਮਿਸ਼ਨ ਕੰਟੀਨਿਊ ਰਹਿੰਦਾ। ਗੁਰਸ਼ਰਨ ਸਿੰਘ ਹੋਰਾਂ ਦੀ ਅਸੀਂ ਇੱਕ ਵਾਰ ਗੱਲ ਕਰਦੇ ਹਾਂ। ਸੋ ਮੇਰਾ ਤਾਂ ਇਹੀ ਸੀਗਾ ਕਿ ਇੱਕ 0 ਤੋਂ ਸ਼ੁਰੂ ਹੁੰਦਾ ਹੈ ਬੱਚੇ ਦਾ ਜਨਮ, ਪਹਿਲਾ ਦਿਨ 0 ਹੀ ਗਿਣ ਲੈਂਦੇ ਆਪਾਂ, ਉਹ ਤੋਂ ਵੀ ਪਹਿਲਾਂ ਪੇਟ ਦੇ ਵਿੱਚ ਹੀ ਸ਼ੁਰੂ ਹੋ ਜਾਂਦਾ, ਉਹ ਤੋਂ ਲੈ ਕੇ ਕੋਈ 70 ਸਾਲ ਜਿਉਂਦਾ, ਕੋਈ 60 ਸਾਲ ਜਿਉਂਦਾ, ਕਿਤੇ ਬੈਠ ਕੇ ਨਾ ਐਂ ਜ਼ਰੂਰ ਆਪਣੇ ਆਪ ਨਾਲ ਅੱਜ ਗੱਲ ਕਰਿਓ ਕਿ 70 ਸਾਲ 'ਚ ਮੈਂ ਕੀ ਕਰਿਆ ਆਪਣੇ ਖਾਤਰ, ਆਪਣੇ ਆਲੇ ਦੁਆਲੇ ਖਾਤਰ, ਸਮਾਜ ਖਾਤਰ, ਦੁਨੀਆ ਖਾਤਰ, ਯਾਦਗਾਰੀ ਕੀ ਹੈ। ਜੇ ਨਹੀਂ ਕੀਤਾ ਤਾਂ ਕੋਈ ਗੱਲ ਨਹੀਂ, ਐਡੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਕੱਲ੍ਹ ਤੋਂ ਵੀ ਸ਼ੁਰੂ ਹੋ ਸਕਦਾ।
कल तो भी शुरू हो सकता, जो मर जाता बंदा उस बाद भी हो सकता। सो इस जिंदगी बहुत कीमती है, बहुत खूबसूरत है जिंदगी, खूबसूरत है। ਸਾਡੇ ਚਰੇ ਚਰੇ ਵਿੱਚ ਹੈ ਉਮੰਗ ਜੀਣ ਦੀ, ਹਰ ਹਿੱਲੇ ਹਰ ਹਾਲ ਹਰ ਰੰਗ ਜੀਣ ਦੀ, ਰੁੱਖ ਅਥਰਾ ਸਮਾਂ ਕਿਸੁਰ ਜੀਤ ਹੋਣ ਤੋਂ, ਸਾਡੇ ਟੁੱਟੇ ਸਾਜ ਵਿੱਚ ਵੀ ਰੰਗ ਜੀਣ।